सत श्री अकाल जी। इस वेले की अहम खबर पंजाब की सियासत के नाल जुड़ी हुई सामने आ रही है। नवजोत सिंह सिद्धू ने पंजाब की प्रधानगी तो अस्तीफा दे के सियासत दे विच एक वड्डा भूचाल लिया दिता है, जिसते हुण सियासत भी भग गई आ। यह चर्चा चल रही है कि नवजोत सिंह सिद्धू ने एक तो जो उन्होंने करीबी विधायक से उन्होंने मंत्री मंडल के थान नहीं दी, इस करके उन्होंने अस्तीफा दिता, इस करके वह नाराज चल रहे थे। नाल दी नाल यह भी चर्चा सामने चल रही है कि नवजोत सिंह सिद्धू जी दे जो 18 निकाती एजेंडे से उन्होंने उपर काम नहीं किया गया, उन्होंने मुताबिक कामकार की जिहड़ी शुरुआत सी नवीं सरकार बनी चन्नी दी कैबिनेट बनाई गई आ, ते नाल दी नाल जिहड़े अफसर बदले गए ने उसके मुताबिक जिहड़ा कामकार नहीं किया गया, इस करके वह खफा सी, इस करके उन्होंने हुण पार्टी के अहुदे तो अस्तीफा दिता है। इस बारे असी होर जानकारी लई असी जगतार सिंह सिद्धू ने जो नवजोत सिंह सिद्धू के मीडिया सलाहकार उन्होंने नाल भी गलबात की। उन्होंने साफ कहा कि नवजोत सिंह सिद्धू के मुताबिक जिहड़े एजेंडे से 18 निकाती एजेंडे से उन्होंने काम नहीं होया, इस करके नवजोत सिंह सिद्धू ने अस्तीफा दिता है। तो होर उन्हों का की कहना है तुसीं वह भी सुनो। सिद्धू सर, अज जिहड़ा नवजोत सिंह सिद्धू ने अपने प्रधानगी दे अहुदे तो अस्तीफा दे दिता है, की कारण रहे ने, क्यों नाराज सी नवजोत सिंह सिद्धू? क्योंकि तुसीं मीडिया सलाहकार हो नवजोत सिंह सिद्धू के बरीकी दे नाल नेड़े तुसीं ने बचिया है, जदों तो हुण नवें कैबिनेट ने सहुं चुकी है जां नवें मुख्यमंत्री चरणजीत सिंह चन्नी ने उहदा संभालिया है, की कारण रहे ने? बिल्कुल, तुहाडा बहुत वड्डा सवाल है। मैं अपने तौर पर मीडिया सलाहकार मैं जरूर हाँ, पर मैं बींग जर्नलिस्ट भी सारिया घटनावां नूं देख रहा जी। मैं बींग जर्नलिस्ट भी तुहाडे नाल इस इशू ते डिस्कस कर रहा हाँ कि नवजोत सिद्धू का अस्तीफा बहुत वड्डी गल है, क्योंकि एक गल नवजोत सिद्धू ने बड़ी साफ की है जी, ते जिहड़े विरोधी हुंदे हमेशा कहिंदे रहिंदे आ कि जी ये कुर्सी की गल करता है, जी ये सत्ता के पिछे है, जी बहुत सारे इदा के एलीगेशन लगते हैं जिहड़े कि नवजोत सिद्धू ने हमेशा ही गलत साबित किए हैं जी। एक बार फिर नवजोत सिद्धू ने अस्तीफा दे के ये गल साबित करती है कि अहुदों के पिछे नहीं दौड़ता, उन्हें राष्ट्रपति मैंबरी छड़ी, उन्हें इस तरीके मंत्रीमंडल का जो अस्तीफा दे के जो कैबिनेट मंत्री का अहुदा छड़िया, उन्हें होर इदा दियां बहुत वड्डियां जिहड़ियां जिम्मेवारियां ऑफर कीतियां जांदियां सी ओह छड़ियां, अज भी जो उन्होंने अस्तीफा दिता है तो वह कितने ये चाहते हैं कि पंजाब के भले लिए जिहड़ा उन्होंने पार्टी की लीडरशिप वालों 18 निकाती एजेंडा जिहड़ा तय किया गया सी उस एजेंडे नूं सही ढंग दे नाल लागू किया जाए। मैनू लगता है कि कितने वह एजेंडा सही ढंग नाल लागू नहीं हो रहा, जदा नवजोत सिद्धू ने लड़ाई लड़ी है। देखो नवजोत सिद्धू की कोई जरा कैप्टन अमरिंदर उन्होंने जाति तौर से तो कोई लड़ाई है ही नहीं सी जी, उत्थे भी यही गल कहिंदे सी कि गुरु ग्रंथ साहिब की बेअदबी की गल करते हैं, नशे की गल करते हैं, रुजगार की गल करते हैं, इन्हां मुद्दों से जिहड़े पंजाबियों नाल वादे किए थे उन्हां वादियां की पूर्ति होनी चाहिए है जी। पर सर मैं तुहाडी गल रोक रहा हां, मीटिंग बुलाई गई जी, सीएलपी की मीटिंग बुलाई गई, सीएलपी की मीटिंग ने किसी ने भी अजे तक कहा ही नहीं कि कैप्टन अमरिंदर जिहड़ा हैगा वो अस्तीफा देवे नवा मुख्यमंत्री बनाउणा है। सीएलपी की मीटिंग तो पहला ही जिहड़ा हैगा कैप्टन अमरिंदर होने जाके अस्तीफा दिया है, तो नवा नेता चुन लिया गया। अज भी जे नवजोत सिद्धू ने अपनी प्रधानगी दे उहदे तो अस्तीफा दिता है तो उन्हों का मेरी अपनी राय है निजी तौर पर कि उन्हों का परपज यही है कि पंजाब का जिहड़ा पंजाबियों के भले लिए, उन्होंने अपने पत्र भी लिखा कि मैं कांग्रेसी हाँ कांग्रेसी रहांगा, पर जिहड़ा पंजाबियों के बेहतरी लिए मेरा एजेंडा है, मैं उस एजेंडे के उत्ते पहरा दिना जी। सर मेरा सवाल है कि नवजोत सिंह सिद्धू तुम कहने भी 18 निकाती एजेंडे जिहड़े हैगे सी उन्हां ते काम नहीं होया, पर कैबिनेट नूं तां इक ना तां दिन ही होया हाले बणी नूं, जां फिर जो नवें मुख्यमंत्री बने ने चरणजीत सिंह चन्नी उन्होंने भी थोड़े जिहे दिन ही होए ने, मौका तां मिली नहीं उन्हां नूं काम करन दा। बिल्कुल सही कह रहे हो तुसीं, उन्हां नूं मौका नहीं मिलिया, अजे तां मंत्रियों ने अहुदे संभाले आ, महकमे ही वंडे गए आ जी, पर जिस तरीके दे नाल जिवें आपां कहिंदे हुंदे ना कि आपां पंजाबी आ सारे के पिंड इक हीरियां तों पछाणिया जांदा है जी, उस तरह की जिहड़ी कैबिनेट दे विच जिस तरीके की गलबात जिहड़ी कि उन्हां नूं जाती तौर ते किसी भी कैबिनेट मंत्री मुख्यमंत्री दे नाल कई वार मीडिया च बड़ियां स्पैकुलेशन क्यास रंगियां लगदियां कि जी सुपर सीएम जे वो, अज देख ही लिया कि सुपर सीएम वाली की गल हैगी है, उन्होंने तो कांग्रेस की जी प्रधानगी थी तो भी अस्तीफा देता, पर ये जिहड़ा अस्तीफा हुण चर्चा ये चल रही है होगा कि उस तरीके नाल गल जिवें चाहते हैं उस तरीके नाल गलबात पंजाब की बेहतरी लई पंजाब के भले लई नहीं चल रही थी, इस करके उन्होंने कहा कि भी मैनू अस्तीफा दे के इस मामले के उत्ते जिहड़ा हैगा ये अपने व्यू पॉइंट देना चाहिए कि जो कुछ होना चाहिए पंजाब की बेहतरी लई उहदे नाल असीं बहुत पिछे खड़े हैं जी। सिद्धू सर एक मेरा सवाल है, कांग्रेस ही रहेगा जी, मेरा सवाल है जिस तरह हुण चर्चा यह भी है भी सिद्धू के मुताबिक कैबिनेट के मंत्री नहीं बनाए गए, जिस तरह ए जी लगाए गए ने ए पी एस दियोल, वो सैनी के वकील भी रहे ने क्योंकि वह बेअदबी गोलीकांड का भी उन्होंने केस लड़ना है,
ਕਿਤੇ ਇਹ ਗੱਲ ਤਾਂ ਨਹੀਂ ਹੈਗੀ ਵੀ ਬੇਅਦਬੀ ਗੋਲੀ ਕਾਂਡ ਦੇ ਵਿੱਚ ਇਨਸਾਫ ਦੀ ਕਾਨੂੰਨ ਖਤਮ ਹੋ ਗਈ, ਜਿਵੇਂ ਸੈਣੀ ਦਾ ਵਕੀਲ ਆ ਤਾਂ ਹੋ ਸਕਦਾ ਕਿਤੇ ਨਾ ਕਿਤੇ ਤਾਰਾਂ ਜੁੜੀਆਂ ਹੁੰਦੀਆਂ ਨੇ ਵਿੱਚ? ਇਦਾਂ ਦੀ ਜੀ ਕੋਈ ਗੱਲ ਨਹੀਂ ਹੈਗੀ, ਕਿਉਂਕਿ ਜੇ ਇਦਾਂ ਦੀ ਗੱਲ ਹੁੰਦੀ ਤਾਂ ਦੇਖੋ ਆਪਾਂ ਕੈਬਨਿਟ ਜਿਹੜੇ ਚਿਹਰੇ ਲਏ ਗਏ ਹੈ ਨਾ, ਬੜੇ ਰਿਸਪੈਕਟੇਬਲ ਚਿਹਰੇ ਹੈ ਜੀ। ਜੇ ਆਪਾਂ ਗੱਲ ਕਰਦੇ ਹਾਂ ਰੰਧਾਵਾ ਸਾਹਿਬ, ਦੇਖੋ ਰੰਧਾਵਾ ਸਾਹਿਬ ਹਮੇਸ਼ਾ ਜਿੱਦਾਂ ਤੁਸੀਂ ਨਵਜੋਤ ਸਿੱਧੂ ਦੀ ਗੱਲ ਕਰਦੇ ਹਾਂ ਜੀ, ਤਾਂ ਰੰਧਾਵਾ ਸਾਹਿਬ ਨੇ ਹਮੇਸ਼ਾ ਹੀ ਇਸ ਗੱਲ ਦੇ ਉੱਤੇ ਡਟ ਕੇ ਪਹਿਰਾ ਦਿੱਤਾ ਹੈ। ਜਿਹੜਾ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਮੁੱਦਾ ਹੈ, ਜਿਹੜੇ ਵੀ ਦੋਸ਼ੀ ਹੈ ਉਹਨਾਂ ਦੇ ਖਿਲਾਫ਼ ਕਾਰਵਾਈ ਹੋਣੀ ਚਾਹੀਦੀ ਹੈ। ਹੁਣ ਰੰਧਾਵਾ ਸਾਹਿਬ ਨੇ ਜੇ ਜ਼ਿੰਮੇਵਾਰੀ ਸੰਭਾਲੀ ਹੈ ਤਾਂ ਕਿੱਦਾਂ ਨਾਰਾਜ਼ਗੀ ਹੋ ਸਕਦੀ ਹੈ? ਕਿਉਂਕਿ ਉਹੀ ਬੋਲੀ ਬੋਲਦੇ ਆ ਰੰਧਾਵਾ ਸਾਹਿਬ ਵੀ ਜਿਹੜੀ ਨਵਜੋਤ ਸਿੱਧੂ ਹੋਣੀ ਕਹਿੰਦੇ ਆ, ਦੋਨਾਂ ਮਾਮਲਿਆਂ ਤੇ ਇੱਕੋ ਹੀ ਰਹੇ ਹੈ। ਪਰ ਜਿਸ ਤਰ੍ਹਾਂ ਅੱਜ ਗ੍ਰਹਿ ਵਿਭਾਗ ਰੰਧਾਵਾ ਸਾਹਿਬ ਨੂੰ ਦਿੱਤਾ ਗਿਆ, ਬਾਕੀ ਮੰਤਰੀਆਂ ਨੂੰ ਵਿਭਾਗ ਅਲਾਟ ਕਰ ਦਿੱਤੇ ਗਏ, ਉਸ ਦਿਨ ਉਸ ਸਮੇਂ ਤੋਂ ਥੋੜੇ ਸਮੇਂ ਬਾਅਦ ਅਸਤੀਫੇ ਦਾ ਫਿਰ ਕੀ ਮਾਇਨੇ? ਫਿਰ ਇਹ ਮੰਨੇ ਜਾਣ ਕਿ ਨਵਜੋਤ ਸਿੰਘ ਸਿੱਧੂ ਦੇ ਮੁਤਾਬਕ ਵਿਭਾਗ ਨਹੀਂ ਦਿੱਤੇ ਗਏ ਮੰਤਰੀਆਂ ਨੂੰ? ਨਹੀਂ, ਏਦਾਂ ਇਹ ਗੱਲ ਨਹੀਂ ਹੈ। ਜੇ ਇਹ ਗੱਲ ਹੁੰਦੀ ਤਾਂ, ਕਿਉਂਕਿ ਜਿਹੜਾ ਪਾਰਟੀ ਦੇ ਸੀਨੀਅਰ ਲੀਡਰ ਹੁੰਦੇ ਆ, ਦੇਖੋ ਆਪਾਂ ਸਿੰਘ ਜਰਨਲਿਸਟ ਸਾਰੇ ਜਾਣਦੇ ਹਾਂ, ਕੋਈ 5-10-15 ਮਿੰਟਾਂ 'ਚ ਤਾਂ ਮਹਿਕਮੇ ਵੰਡੇ ਨਹੀਂ ਜਾਂਦੇ। ਠੀਕ ਜੀ, ਮਹਿਕਮੇ ਵੰਡਣ ਲਈ ਤਾਂ ਜਦੋਂ ਦੀ ਕੈਬਨਿਟ ਨੇ ਸਹੁੰ ਚੁੱਕੀ ਹੈ ਉਦੋਂ ਤੋਂ ਲੈ ਕੇ ਪਿਛਲੇ 1-2 ਦਿਨਾਂ 'ਚ ਐਕਸਰਸਾਈਜ਼ ਚੱਲ ਰਹੀ ਸੀ ਜੀ। ਐਕਸਰਸਾਈਜ਼ ਦੇ ਦੌਰਾਨ ਜਿਹੜੇ ਹੈਗੇ ਮਹਿਕਮਿਆਂ ਦੀ ਵੰਡ ਹੋਈ ਹੈ, ਮਹਿਕਮਿਆਂ ਦੀ ਵੰਡ ਦਾ ਤਾਂ ਉਹਨਾਂ ਨੂੰ ਉਸੇ ਤਰੀਕੇ ਨਾਲ ਉਸੇ ਨਾਲ ਜੁੜੇ ਹੋਣਗੇ, ਸਾਰੀ ਜਾਣਕਾਰੀ ਹੋਏਗੀ। ਪਰ ਕਿਧਰੇ ਮੈਨੂੰ ਆਪਣੀ ਅੰਦਾਜ਼ਾ ਹੈਗਾ ਇਸ ਗੱਲ ਦਾ ਕਿ ਉਹਨਾਂ ਨੂੰ ਲੱਗਦਾ ਕਿ ਜਿਹੜੇ ਏਜੰਡੇ ਨੂੰ ਲੈ ਕੇ ਜਿਹੜਾ ਪਾਰਟੀ ਦੀ ਜਿਹੜੀ ਕੌਮੀ ਲੀਡਰਸ਼ਿਪ ਹੈ, ਜਿਹਦਾ ਸ਼ੁਰੂ 'ਚ ਆਪਾਂ ਜ਼ਿਕਰ ਕੀਤਾ ਹੈ 18 ਨਕਾਤੀ ਦਾ, ਉਹਦੀ ਇੰਪਲੀਮੈਂਟੇਸ਼ਨ ਦਾ, ਉਹਦੇ 'ਚ ਕਿਤੇ ਲੱਗਦਾ ਕਿ ਪਛੜ ਰਹੇ ਹੈ ਜਾਂ ਉਹਨੂੰ ਸਹੀ ਢੰਗ ਨਾਲ ਨਹੀਂ ਲਿਆ ਜਾ ਰਿਹਾ, ਇਸ ਕਰਕੇ ਜਿਹੜਾ ਹੈਗਾ ਉਹਨਾਂ ਨੇ ਅਸਤੀਫਾ ਦਿੱਤਾ। ਜਾਤੀ ਤੌਰ 'ਤੇ ਕਿਸੇ ਮੰਤਰੀ ਦੇ ਜਾਂ ਮੁੱਖ ਮੰਤਰੀ ਦੇ ਖਿਲਾਫ਼ ਤਾਂ ਕੋਈ ਇੱਦਾਂ ਹੋਣ ਦਾ ਸਵਾਲ ਹੀ ਨਹੀਂ ਪੈਦਾ ਹੁੰਦਾ, ਕਿਉਂਕਿ ਜਿਹੜੀ ਵੱਡੀ ਲੜਾਈ ਲੜੀ ਇਸ ਗੱਲ ਨਾਲ ਤਾਂ ਤੁਸੀਂ ਸਹਿਮਤ ਹੋਵੋਗੇ ਕਿ ਇਸ ਲੜਾਈ ਦੇ ਮੋਢੀ ਤਾਂ ਨਵਜੋਤ ਸਿੱਧੂ ਆ, ਉਹਨਾਂ ਨੇ ਲੜਾਈ ਲੜੀ ਨਾ, ਬਾਕੀ ਤਾਂ ਸਾਰਿਆਂ ਨੇ ਉਹਨਾਂ ਨਾਲ ਸਪੋਰਟ ਕੀਤੀ, ਹਮਾਇਤ ਕੀਤੀ। ਲੜਾਈ ਵੀ ਉਹ ਕਹਿੰਦੇ ਮੇਰੀ ਜਾਤੀ ਲੜਾਈ ਨਹੀਂ ਸੀ, ਮੈਂ ਤਾਂ ਪੰਜਾਬ ਲਈ ਅਤੇ ਪੰਜਾਬ ਦੇ ਮੁੱਦਿਆਂ ਦੀ ਲੜਾਈ ਲੜਦਾ। ਅੱਜ ਵੀ ਬਿਲਕੁਲ ਥੋੜ੍ਹਾ ਇਸ ਗੱਲ ਦਾ ਫਰਕ ਲੱਗਦਾ ਕਿ ਕਾਂਗਰਸ ਪਹਿਲੇ ਦਿਨਾਂ 'ਚ ਗੱਲ ਹੋਰ ਸੀ, ਅੱਜ ਜਦੋਂ ਆਪਾਂ ਸਾਰੇ ਨਜ਼ਰੀਏ ਤੋਂ ਦੇਖਦੇ ਹਾਂ ਤਾਂ ਗੱਲ ਹੋਰ ਹੈ। ਪਰ ਨਵਜੋਤ ਸਿੱਧੂ ਦੇ ਜੇ ਤੁਸੀਂ ਪੱਤਰ ਨੂੰ ਜਿਹੜਾ ਲੈਟਰ ਅਸਤੀਫੇ ਦਾ ਧਿਆਨ ਨਾਲ ਦੇਖੀਏ, ਉਹੀ ਗੱਲਾਂ ਜਿਹੜੀਆਂ ਗੱਲਾਂ ਉਹਨਾਂ ਨੇ 15 ਦਿਨ ਪਹਿਲਾਂ 10 ਦਿਨ ਪਹਿਲਾਂ ਜਿਹੜਾ ਆਪਣਾ ਗੁਰੂ ਦਿੱਤਾ ਸੀ, ਉਹੀ ਵਿਊ ਪੁਆਇੰਟ ਅੱਜ ਵੀ ਪੱਤਰ ਦੇ ਵਿੱਚ ਕਿਧਰੇ ਨਾ ਕਿਧਰੇ ਨਜ਼ਰ ਆਉਂਦਾ ਜੇ ਉਹਨੂੰ ਬਰੀਕੀ ਨਾਲ ਸਮਝਿਆ ਜਾਵੇ ਜੀ। ਪਰ ਹੁਣ ਇਹ ਮੰਨਿਆ ਜਾਵੇ ਵੀ 18-31 ਏਜੰਡਿਆਂ ਤੇ ਕੰਮ ਨਹੀਂ ਹੋਇਆ, ਇਸ ਕਰਕੇ ਅਸਤੀਫਾ ਦਿੱਤਾ। 18-31 ਏਜੰਡਿਆਂ ਦੇ ਉੱਤੇ ਕੰਮ ਹੋਣ ਦੇ ਬਾਰੇ ਜੇ ਜਿਸ ਤਰ੍ਹਾਂ ਉਹ ਚਾਹੁੰਦੇ ਆ ਕਿ ਸਾਡੇ ਕੋਲ ਸਮਾਂ ਘੱਟ ਹੈ, ਇਹਨੂੰ ਹੋਰ ਬਿਹਤਰ ਤਰੀਕੇ ਨਾਲ, ਮੇਰੀ ਆਪਣੀ ਰਾਏ ਹੈ ਇਹ ਕਿ ਉਹ ਚਾਹੁੰਦੇ ਆ ਕਿ ਇਹਦੇ 'ਚ ਤੇਜ਼ੀ ਆਉਣੀ ਚਾਹੀਦੀ ਹੈ, ਇਹਨਾਂ ਏਜੰਡਿਆਂ ਦੇ ਉੱਤੇ ਲੋਕਾਂ 'ਚ ਅਸੀਂ ਜਾਣਾ ਹੈ, ਸਹਿਮਤੀ ਹੋਣੀ ਚਾਹੀਦੀ ਹੈ ਉਸ ਤਰੀਕੇ ਦੇ ਨਾਲ ਜਿਹੜਾ ਹੈਗਾ, ਕਿਧਰੇ ਚਾਹੁੰਦੇ ਆ ਕਿ ਜਿਹੜਾ ਕੰਮ ਕਰਨ ਦਾ ਢੰਗ ਤਰੀਕਾ ਹੈ ਜਾਂ ਜਿਹੜਾ ਜਿਸ ਤਰੀਕੇ ਨਾਲ ਸਾਨੂੰ ਰਿਜ਼ਲਟ ਸਾਹਮਣੇ ਆਉਣੇ ਚਾਹੀਦੇ ਹੈ, ਉਹਦੇ 'ਚ ਵਧੇਰੇ ਤਾਲਮੇਲ ਵਧੇਰੇ ਇੱਕ ਸੁਰਤਾ ਦੀ ਲੋੜ ਹੈਗੀ ਹੈ। ਉਸਦੇ ਮੱਦੇਨਜ਼ਰ ਉਹਨਾਂ ਨੂੰ ਲੱਗਦਾ ਸੀਗਾ ਕਿ ਕਿਤੇ ਅਸੀਂ ਜਿਹਨਾਂ ਮੁੱਦਿਆਂ 'ਤੇ ਦੇਖੋ ਜੇ ਅਸੀਂ ਜਵਾਬ ਦਿੰਦੇ ਹਾਂ, ਹੁਣ ਜਿਵੇਂ ਮਾਈਨਿੰਗ ਦੇ ਮਾਮਲੇ 'ਤੇ ਸੀ, ਮਾਈਨਿੰਗ ਦੇ ਮਾਮਲੇ 'ਤੇ ਸਿੱਧੂ ਸਾਹਿਬ ਨਾਲ ਤੁਹਾਨੂੰ ਪਤਾ ਆਪਣਾ ਬੜਾ ਸਪਸ਼ਟ ਜਿਹਾ ਸਟੈਂਡ ਹੈ, ਜਨਤਾ ਬੜੇ ਥੋੜ੍ਹੇ ਹੈਗੇ ਹੈ, ਚਾਹੇ ਕੈਬਨਿਟ ਨੇ ਹੁਣ ਸਹੁੰ ਚੁੱਕਣ ਤੋਂ ਬਾਅਦ ਮਹਿਕਮੇ ਵੀ ਵੰਡਤੇ ਹੈ, ਪਰ ਨਤੀਜੇ ਆਉਣ ਦੇ ਵਿੱਚ ਜੇ ਦੇਰੀ ਹੋਏਗੀ ਤਾਂ ਅਲਟੀਮੇਟਲੀ ਜਿਹੜੀ ਹੈਗੀ ਹੈ ਸਿੱਧੂ ਸਾਹਿਬ ਨੂੰ ਮੈਨੂੰ ਲੱਗਦਾ ਜਾਤੀ ਤੌਰ 'ਤੇ ਇਹ ਵੀ ਲੱਗਦਾ ਹੋਏਗਾ ਕਿ ਸਭ ਤੋਂ ਵੱਡੇ ਜਵਾਬਦੇਹ ਉਹ ਹੋਣਗੇ, ਕਿਉਂਕਿ ਵਿਰੋਧੀ ਗੱਲ ਵੀ ਇਹ ਕਰਦੇ ਆ, ਕਿਉਂਕਿ ਜਿਹੜੀ ਲੜਾਈ ਲੜੀ ਆ ਮੁੱਦਿਆਂ ਦੀ ਨਵਜੋਤ ਸਿੱਧੂ ਨੇ ਤੇ ਅੱਜ ਵੀ ਮੁੱਦਿਆਂ ਦੇ ਉੱਤੇ ਸਟੈਂਡ ਕਰਦੇ ਆ। ਦੇਖੋ ਉਹਦੇ ਬਾਰੇ ਮੈਂ ਇੱਕ ਗੱਲ ਬੜੀ ਸਪਸ਼ਟ ਕਹਿਣੀ ਚਾਹੁੰਦਾ ਕਿ ਉਹਨਾਂ ਨੂੰ ਹਮੇਸ਼ਾ ਜਿਹੜਾ ਉਹਨਾਂ ਦੇ ਵਿਰੋਧੀ ਕਹਿੰਦੇ ਰਹਿੰਦੇ ਆ ਜੀ ਉਹ ਮੁੱਖ ਮੰਤਰੀ ਬਣਨਾ ਚਾਹੁੰਦੇ ਸੀ ਜੀ, ਉਹ ਸੁਪਰ CM ਬਣਨਾ ਚਾਹੁੰਦੇ ਆ ਜੀ, ਉਹਨਾਂ ਨੇ ਆਪਾਂ ਜੇ ਗਿਣੀਏ ਤਾਂ ਮੇਰਾ ਖਿਆਲ ਹੈ ਨਵਜੋਤ ਸਿੱਧੂ ਦੇ ਜਿਹੜੇ ਵਿਰੋਧੀ ਵੀ ਆ ਉਹ ਇਸ ਗੱਲ ਨਾਲ ਸਹਿਮਤ। ਪਰ ਸਿੱਧੂ ਸਾਹਿਬ ਜਿਹੜੇ ਵਿਰੋਧੀ ਨੇ ਇਹ ਵੀ ਗੱਲ ਕਹਿੰਦੇ ਸੀ ਕਿ ਨਵਜੋਤ ਸਿੰਘ ਸਿੱਧੂ ਨੇ ਜ਼ਿਆਦਾ ਸਮਾਂ ਨਹੀਂ ਕੱਟਣਾ ਕਾਂਗਰਸ ਦੇ ਵਿੱਚ, ਹੁਣ ਥੋੜ੍ਹੇ ਜਿਹੇ ਸਮੇਂ ਪਹਿਲਾਂ ਉਹਨਾਂ ਨੇ ਪ੍ਰਧਾਨਗੀ ਦਾ ਅਹੁਦਾ ਸੰਭਾਲਿਆ, ਇੱਕਦਮ ਅਸਤੀਫਾ ਜਾਂਦਾ, ਫਿਰ ਤਾਂ ਵਿਰੋਧੀ ਵੀ ਹੁਣ ਤਾਂ ਖਿੱਲੀ ਉਡਾਉਣਗੇ। ਦੇਖੋ ਵਿਰੋਧੀਆਂ ਦਾ ਆਪਣਾ ਇੱਕ ਅਧਿਕਾਰ ਹੁੰਦਾ ਗੱਲ ਕਹਿਣ ਦਾ, ਸੱਚ ਝੂਠ ਕੀ ਕਹਿੰਦੇ ਆ ਉਹਨਾਂ ਨੂੰ ਕੋਈ ਰੋਕ ਨਹੀਂ ਸਕਦਾ, ਪਰ ਨਵਜੋਤ ਸਿੱਧੂ ਨੇ ਬਹੁਤ ਸਾਫ਼ ਲਾਈਨ ਲਿਖੀ ਆਪਣੇ ਅਸਤੀਫੇ 'ਚ ਕਿ ਵੀ ਮੈਂ ਕਾਂਗਰਸੀ ਰਹਾਂਗਾ, ਕਾਂਗਰਸ ਪਾਰਟੀ ਦਾ ਨੁਮਾਇੰਦਾ ਤੇ ਕਾਂਗਰਸ ਪਾਰਟੀ ਦੇ ਜੀ ਰਹਾਂਗਾ। ਉਹਨੇ ਆਪਣੀ ਜਿਹੜੀ ਕਾਂਗਰਸ ਪ੍ਰਧਾਨ ਦੇ ਤੌਰ ਤੇ ਜਿਹੜੀ ਜ਼ਿੰਮੇਵਾਰੀ ਹੈ ਉਹਦੇ ਤੋਂ ਅਸਤੀਫਾ ਦਿੱਤਾ ਹੈ। ਉਸ ਅਸਤੀਫੇ ਦੇ ਨਾਲ ਇਹ ਗੱਲ ਮੈਂ ਤੁਹਾਨੂੰ ਕਹਿ ਸਕਦਾ ਕਿ ਕਾਂਗਰਸ ਪਾਰਟੀ ਦੇ ਅੰਦਰ ਦੇਖੋ, ਮੈਨੂੰ ਇੱਕ ਸੀਨੀਅਰ ਜਰਨਲਿਸਟ ਨੇ 2 ਦਿਨ ਪਹਿਲਾਂ ਫੋਨ ਕਰਕੇ ਕਿਹਾ ਕਿ ਚੰਡੀਗੜ੍ਹ 'ਚ ਕੀ ਹੋ ਰਿਹਾ। ਮੈਂ ਕਿਹਾ ਕੀ ਹੋ ਗਿਆ? ਕਹਿੰਦਾ ਜੀ ਇੰਨਾ ਵੱਡਾ ਮੀਡੀਆ ਦਾ ਜਮਾਵੜਾ ਜਿਹੜਾ ਹੈਗਾ, ਸੈਂਕੜੇ ਜਿਹੜੇ ਹੈਗੇ ਟੈਲੀਵਿਜ਼ਨ ਵਾਲੇ ਦੋਸਤ, ਪ੍ਰਿੰਟ ਮੀਡੀਆ ਵਾਲੇ ਦੋਸਤ, ਕਹਿੰਦੇ ਇਸ ਕੰਟਰੀ ਦੇ 'ਚ ਇੰਨੀਆਂ ਸਟੇਟਾਂ ਹੈ ਔਰ ਇੰਨੀਆਂ ਸਟੇਟਸ ਦੀਆਂ ਇੰਨੀਆਂ ਪਾਰਟੀਆਂ, ਉਹਨਾਂ ਦੇ ਗਾਂ ਇੰਨੇ ਪ੍ਰਧਾਨ ਹੈ। ਨਵਜੋਤ ਸਿੱਧੂ ਵੀ ਕਹਿੰਦੇ ਇੱਕ ਪ੍ਰਧਾਨ ਹੀ ਹੈ ਨਾ ਜਿਹੜਾ ਬੋਲ ਰਿਹਾ,
ਤੇ ਇੰਨਾ ਜਮਾਵੜਾ ਕਿਉਂ ਆ ਮੀਡੀਆ ਦਾ? ਹੁਣ ਇੱਥੋਂ ਤੁਸੀਂ ਅੰਦਾਜ਼ਾ ਲਾ ਲਓ ਕਿ ਜੋ ਉਸ ਵਿਅਕਤੀ ਨੇ, ਉਸ ਨੇਤਾ ਨੇ ਅਸਤੀਫਾ ਦਿੱਤਾ ਤਾਂ ਸੁਭਾਵਿਕ ਹੈ ਪਾਰਟੀ ਦੇ ਅੰਦਰ ਤੇ ਹਲਚਲ ਰਾਸ਼ਟਰੀ ਤੌਰ ਤੇ ਬਹੁਤ ਵੱਡੀ ਹੈ। ਥੋੜੀ ਦੇਰ ਆਪਾਂ ਨੂੰ ਇੰਤਜ਼ਾਰ ਕਰਨਾ ਚਾਹੀਦਾ। ਮੇਰੇ ਖਿਆਲ ਜਲਦੀ ਸਾਰੇ ਮੁੱਦੇ ਜਿਹੜੇ ਗਏ ਸਪਸ਼ਟ ਹੋ ਜਾਣਗੇ। ਸਾਨੂੰ ਬਹੁਤ ਵੱਡਾ ਮਾਮਲਾ ਹੈ, ਇੰਨੀ ਜਲਦੀ ਇਹਦੇ ਬਾਰੇ ਕੋਈ ਫੈਸਲਾ ਕੋਈ ਕਮੈਂਟ ਨਹੀਂ ਦੇਣੇ ਚਾਹੀਦੇ। ਥੋੜਾ ਸਥਿਤੀਆਂ ਨੂੰ ਹੋਰ ਸਪਸ਼ਟ ਹੋਣ ਦੀਏ, ਆਪਣੇ ਆਪ ਹੀ ਸਾਰੀ ਸਥਿਤੀ ਆਪਣੇ ਸਾਹਮਣੇ ਆ ਗਈ। ਬਹੁਤ ਬਹੁਤ ਧੰਨਵਾਦ ਜੀ ਜਾਣਕਾਰੀ ਦੇਣ ਲਈ। ਦੱਸ ਦਈਏ ਕਿ ਨਵਜੋਤ ਸਿੰਘ ਸਿੱਧੂ ਜਦੋਂ ਪੰਜਾਬ ਦੇ ਵਿੱਚ ਕਾਂਗਰਸ ਦੀ ਪ੍ਰਧਾਨਗੀ ਸੰਭਾਲਦੇ ਨੇ ਤੇ ਨਾਲ ਦੀ ਨਾਲ ਜਿਹੜੇ ਵਿਰੋਧੀ ਧਿਰਾਂ ਨੇ ਨਵਜੋਤ ਸਿੰਘ ਸਿੱਧੂ ਨੂੰ ਘੇਰਦੀਆਂ ਨੇ ਤੇ ਕਹਿੰਦੀਆਂ ਨੇ ਕਿ ਜਿੱਥੇ ਵੀ ਨਵਜੋਤ ਸਿੰਘ ਸਿੱਧੂ ਜਾਂਦਾ ਹੈ ਉਸ ਪਾਰਟੀ ਦੇ ਲਈ ਇੱਕ ਵੱਡਾ ਕਲੇਸ਼ ਬਣ ਜਾਂਦਾ ਹੈ, ਕਿਉਂਕਿ ਨਵਜੋਤ ਸਿੰਘ ਸਿੱਧੂ ਦੇ ਪ੍ਰਧਾਨ ਬਣਨ ਤੋਂ ਬਾਅਦ ਹੀ ਜਿਹੜਾ ਕੈਪਟਨ ਅਮਰਿੰਦਰ ਸਿੰਘ ਦੀ ਮੁੱਖ ਮੰਤਰੀ ਦੇ ਅਹੁਦੇ ਤੋਂ ਛੁੱਟੀ ਹੋਈ ਤੇ ਕਾਫੀ ਫੇਰ ਬਦਲ ਹੋਇਆ ਤੇ ਕਈ ਮੰਤਰੀਆਂ ਨੂੰ ਆਪਣੇ ਮੰਤਰੀ ਮੰਡਲ ਤੋਂ ਹੱਥ ਧੋਣੇ ਪਏ। ਪਰ ਹੁਣ ਪੰਜਾਬ ਦੀ ਸੂਬਾ ਪ੍ਰਧਾਨਗੀ ਉਹਨਾਂ ਨੇ ਅਲਵਿਦਾ ਕਿਹਾ ਹੈ। ਉਹਨਾਂ ਨੇ ਕਿਹਾ ਕਿ ਉਹ ਕਾਂਗਰਸ ਦੇ ਵਿੱਚ ਹੀ ਰਹਿਣਗੇ ਤੇ ਉਹ ਪੰਜਾਬ ਦੇ ਭਲੇ ਦੇ ਲਈ ਕਿਸੇ ਵੀ ਕੀਮਤ ਦੇ ਵਿੱਚ ਸਮਝੌਤਾ ਨਹੀਂ ਕਰਨਗੇ। ਕੈਮਰਾਮੈਨ ਜਸਪ੍ਰੀਤ ਦੇ ਨਾਲ ਕੁਲਦੀਪ ਸਿੰਘ ਭੋੜੇ, ਗਲੋਬਲ ਪੰਜਾਬ ਟੀਵੀ, ਪਟਿਆਲਾ। ਹੁਣ ਤੁਸੀਂ ਦੇਖ ਸਕਦੇ ਹੋ ਗਲੋਬਲ ਪੰਜਾਬ ਟੀਵੀ ਨੂੰ। ਡਾਊਨਲੋਡ ਕਰੋ ਸਾਡੀ ਐਪ ਐਂਡਰੋਇਡ ਜਾਂ iOS ਤੇ ਫ੍ਰੀ ਵਿੱਚ, ਰੋਕੂ ਅਤੇ Amazon Fire TV ਤੇ ਜਾਂ Apple TV ਤੇ। ਨਾਲ ਹੀ ਦੇਖ ਸਕਦੇ ਹੋ ਲਾਈਵ ਸਟ੍ਰੀਮਿੰਗ www.globalpunjabtv.com ਤੇ।